सा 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 रे सा सा म म प धा नि सा की होया घबरा गए कि अज मैनू की हो गया। अज ना साडा जिहड़ा स्टूडियो है पूरा म्यूजिकल बनया होया, संगीत दे नाल लबालब भरिया पिया, पता नहीं क्यों अज मेरा भी दिल कर रहा है कि मैं भी अपनी आवाज़ का जिहड़ा जादू है ना उहनू बिखेरा, क्योंकि संगीत दे विच बीए तां मैं भी कीती हुई है, पर मैं जिहड़ा ना बीए कीती है उहदे विच संगीत का जिहड़ा एक दायरा सी मेरा वह गायकी वल सी, गाउण वल सी, और गाउण दे वल ही मैं अपना जिहड़ा हथ आजमाया। तो अज साडे स्टूडियो दे विच जिस शख्सियत नू, जिस हस्ती नू असी बुलाया है प्रोग्राम गल्लां ते गीत विच, वो है बहुत ही जे कह लिए तां संगीत दा जादू बिखेरन दे वास्ते साडे स्टूडियो दे विच पहुँच गए ने। ते गल करदे आं जदों संगीत दी, कहिंदे ने संगीत नू आत्मा दी खुराक मन्निया जांदा, सुर नू एक खास ढंग नाल हरकत विच लियाउण दे अमल नू संगीत कहा जांदा है, और इस संगीत दा असर जिन्ना इंसानां विच है उन्ना ही पशु पक्षियों ते भी पैंदा। और कहिंदे ने कि बीन सुन के सप सिर सुट लैंदा, ते पियानो सुन के मझां ते गऊं वधेरे दुध देंदियां ने। ते जे इस संगीत दा असर इन्हां पशु पक्षियों ते इन्ना ज़्यादा, ते फिर इंसानां ते किन्ना हुंदा होवेगा, तुसी समझ सकते हो बिल्कुल, है ना। सो गीत संगीत की गल चली है, तो अज असी करते हैं इंस्ट्रूमेंट की यानी कि साज़ां की गल। तो साज़ां दे विच अज जिस हस्ती नूं असी अपने स्टूडियो दे विच सद्दा दिता है वह बजाउंदे ने बहुत ही प्यारा फल्यूट यानी कि बंसरी। और ये भी कहा जाता है कि जिहड़ी बंसरी है ना, सानू तो यह लगता कि भी श्री कृष्ण के समय तो चलती आ रही है, पर उस तो भी कितने सदियां पहलां तो ये बंसरी जिहड़ी है साडे इस समाज दे विच चलती आ रही है, दुनिया दे विच चलती आ रही है, और लोग इसनों बहुत ज़्यादा पसंद करते हैं। सो अज साडे स्टूडियो दे विच जिहड़ी हस्ती आई है उन्हें जी उच्चे उच्चे तौर तो गुरप्रीत सिंह जी, जिहड़े साडे कोल पहुँचे ने चंडीगढ़ तो, एक बंसरी वादक ने, एक अध्यापक ने, एक टीचर ने, और नाल दे नाल जे कह लिए असी संगीत दे नाल सिर तो लैके पैर तक भरे पे ने नको नक। ते अज गुरप्रीत जी थोड़ा स्वागत करते हैं, सत श्री अकाल नीतू जी। दिलां दीआं गहराईआं दे नाल नाल सत्तां स्वरां दीआं गहराईआं दे नाल वी तुहाडा स्वागत स्टूडियो च। डीडी पंजाबी देख रहे सारे सरोतियां नूं मेरे वल्लों प्यार भरी सत श्री अकाल। बहुत बहुत शुक्रगुजार हां नीतू जी तुहाडा ते दूरदर्शन चैनल दा जिन्हां ने मैनू इत्थे इनवाइट कीता इस प्रोग्राम लई, बहुत बहुत शुक्रिया जी। जी सो तुहानूं दस दईए कि गुरप्रीत पेशे तो तां पहला सी इंजीनियर जी, और गुरप्रीत कहिंदे ने कि इंजीनियर जिहड़े हुंदे ने ना उहनां कोल टाइम नहीं हुंदा, क्योंकि उहनां दा ध्यान जिहड़ा हुंदा ना सारा अपनी पढ़ाई वल, कदी संदां वल, कदी किसे वल हुंदा कि असीं अज मशीन ठीक करनी है, असीं आह करना है, असीं उह करना है ना, इन्ना टाइम तां हुंदा ही नहीं है, पढ़ाई तो बंदा वेल ही नहीं मिलदी। ते तुसीं अपने शौक नूं जिहड़ा उह किद्दां जिंदा रख्या? इदा है जी, ये जी चीज़ मैं समझदा कि जिन्हें घरों शुरू हो ज़्यादा मैं समझदा कि किस्मत वाले लोग होंगे ने। सो जी मेरी मुढ़ली जी मेरी सिख्या जोड़ा मैं मेन जो मेरा अंदर जनून पैदा होया मेरे पिता जी तो सरदार कुलबीर सिंह जी जी जो संगीत नाल तालुक रखते हैं। सो उन्होंने तो ही मतलब मैनू घर एक तरीके संगीत से। सो मैं शुरू तो ही सीगा, बेशक मैं इंजीनियरिंग करन लग गया सीगा। तो इंजीनियरिंग करते करते मैनू मतलब पैशन होया कि मैं मतलब सिंगिंग वाल भी जावा। सो मैं थोड़ा बहुत गाउणा भी शुरू किया, तो नाल दी नाल मैं मैनू होया कि मैं इंस्ट्रूमेंट वाल भी जावा। सो मैं विंड इंस्ट्रूमेंट नू अडॉप्ट करना चाहिए सही समझिया, तो मैं विंड इंस्ट्रूमेंट्स फिर वजाने शुरू किए जी। और जे गल करते हैं असं संगीत के दो पक्ष ने, एक हैगा वह गायकी का पक्ष, तो एक हैगा वजाउण वाला पक्ष। तो तुहानू जिहड़ा वह वह इंस्ट्रूमेंट जिन्हों असी कहने या असी वजाउण वाले पक्ष नू ही तुसी क्यों जिहड़ी ये तरजीह दित्ती, पहल दित्ती? गायकी भी हैगी है जिहड़ी मैनू बहुत पसंद है जी। बिल्कुल बिल्कुल नीतू जी, इदा है कि जिहड़ी सिंगिंग मैं पहलों थोड़ी बहुत मैं करदा हुंदा सीगा, ते ओ जिवें कहिंदे ने कि जिहड़ी डेस्टिनी है जिहड़ी चीज़ थोड़ी जिंदगी च आउणी है वह किते ना किते किसे तरीके नाल थोड़े तक पहुँच जाती है जी। ते सो इदा ही मेरे नाल होया, मैं सिंगिंग करदा सी, मतलब मैनू बहुत लाइट सिंगिंग करन दा बड़ा शौक हैगा आ। ते जदों मैं इंस्ट्रूमेंट वल मेरा रुझान होया ते मैं इदा ही अपनी इंजीनियरिंग दी ट्यूशन लई एक जगह जा रहा सी। सो मैं रस्ते च एक बोर्ड लग्या देखिया, उहदे च
ਕ੍ਰਿਸ਼ਨਾ ਦੀ ਫਲੂਟ ਦੀ ਇੱਕ ਫੋਟੋ ਬਹੁਤ ਬੜਾ ਹੋਰਡਿੰਗ ਤੇ ਲੱਗਿਆ ਹੋਇਆ ਸੀਗਾ ਜੀ। ਸੋ ਮੇਰੇ ਆਲ ਟੂਗੈਦਰ ਪਤਾ ਨਹੀਂ ਕੀ ਹੋਇਆ ਮਨ ਨੂੰ, ਮੈਨੂੰ ਹੋਇਆ ਕਿ ਅੰਦਰੋਂ ਕਿ ਮੈਂ ਫਲੂਟ ਨੂੰ ਇੱਕ ਅਡਾਪਟ ਕਰਾਂ ਜੀ। ਸੋ ਮੈਂ ਦੁਕਾਨ ਤੇ ਗਿਆ, ਮੈਂ ਦੋ ਫਲੂਟਸ ਉਹ ਤੋਂ ਖਰੀਦ ਕੇ ਲੈ ਕੇ ਆਇਆ। ਮੈਨੂੰ ਅੱਜ ਵੀ ਯਾਦ ਹੈ 60-60 ਰੁਪਏ ਦੀਆਂ ਦੋ ਫਲੂਟ ਸੀਗੀਆਂ ਜਿਹੜੀਆਂ ਬੱਚਿਆਂ ਨੂੰ ਮਿਲਦੀਆਂ ਹੁੰਦੀਆਂ, ਜਿਹੜੀਆਂ ਜਿਵੇਂ ਹੁਣ ਜਿਵੇਂ ਪ੍ਰੋਫੈਸ਼ਨਲ ਫਲੂਟਸ ਹੁੰਦੀਆਂ ਨੇ, ਤੇ ਉਹ 60-60 ਰੁਪਏ ਦੀਆਂ ਫਲੂਟ ਸੀਗੀਆਂ। ਸੋ ਮੈਂ ਉਹ ਲੈ ਕੇ ਆਇਆ ਤੇ ਘਰੇ ਹੀ ਥੋੜਾ ਬਹੁਤ ਕਰਨਾ ਸ਼ੁਰੂ ਕੀਤਾ, ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਪ੍ਰੋਫੈਸ਼ਨ ਹੀ ਬਣ ਗਿਆ, ਮਹਾਰਾਜ ਨੇ ਬਣਵਾਤਾ ਇਸ ਚੀਜ਼ ਨੂੰ। ਅੱਛਾ ਗੁਰਪ੍ਰੀਤ, ਤੁਸੀਂ ਸੰਗੀਤ ਦੀ ਗੱਲ ਕੀਤੀ ਕਿ ਪਿਤਾ ਜੀ ਦੇ ਕੋਲੋਂ ਤੁਸੀਂ ਸਿੱਖਿਆ, ਤੇ ਜੇ ਅਸੀਂ ਗੱਲ ਕਰਦੇ ਹਾਂ ਇਹਨਾਂ ਦੀ ਫਲੂਟ ਸੀ ਜਾਂ ਬਾਂਸਰੀ ਦੀ, ਤੇ ਤੁਹਾਡੀ ਇਸ ਖੇਤਰ ਦੇ ਵਿੱਚ ਤੁਹਾਡੇ ਗੁਰੂ ਕੌਣ ਸਨ? ਜਿਹੜੀ ਮੇਰੀ ਮੁੱਢਲੀ ਸਿੱਖਿਆ ਜਿਵੇਂ ਮੈਂ ਦੱਸੀ, ਮੇਰੇ ਪਿਤਾ ਜੀ ਸਰਦਾਰ ਕੁਲਬੀਰ ਸਿੰਘ ਜੀ, ਉਹਨਾਂ ਤੋਂ ਮੇਰੇ ਮਤਲਬ ਜੀਨਸ ਇੱਕ ਕਹਿ ਦਿਓ ਕਿ ਅੰਦਰ ਸੀਗੀ ਉਹ ਚੀਜ਼। ਅਤੇ ਉਹ ਤੋਂ ਬਾਅਦ ਫਿਰ ਮੇਰੇ ਗੁਰੂ ਪਾਰਥ ਸੇਨ ਜੀ, ਉਹਨਾਂ ਤੋਂ ਮੈਂ ਐਕਚੁਅਲ ਵੋਕਲ ਸਿੱਖਣ ਗਿਆ ਸੀ, ਉਹਨਾਂ ਕੋਲ ਗਾਉਣਾ ਸਿੱਖਣ ਗਿਆ ਸੀ, ਬਟ ਜਿਵੇਂ ਤਿਵੇਂ ਕਰਦੇ ਕਰਦੇ ਮੈਂ ਫਲੂਟ ਵਾਲੇ ਪਾਸੇ ਚਲੇ ਗਿਆ। ਉਹ ਫਲੂਟਿਸਟ ਨਹੀਂ ਹੈ, ਉਹ ਵੋਕਲਿਸਟ ਨੇ, ਸਿਤਾਰਿਸਟ ਨੇ, ਅਤੇ ਉਹਨਾਂ ਤੋਂ ਮੈਂ ਬੇਸਿਕ ਜਿਹੜੀ ਨੌਲੇਜ ਹੈ ਇੰਸਟਰੂਮੈਂਟ ਦੀ ਉਹ ਲੱਤੀ। ਉਹ ਤੋਂ ਬਾਅਦ ਜਿਹੜੇ ਮੇਰੇ ਗੁਰੂ ਜੀ ਪੰਡਿਤ ਸ਼ਿਆਮ ਜੀ, ਹਰੀਪ੍ਰਸਾਦ ਚੁਰਸੀਆ ਜੀ ਦੇ ਜਿਹੜੇ ਸਭ ਤੋਂ ਪਹਿਲੇ ਸ਼ਾਗਿਰਦਾਂ 'ਚੋਂ ਨੇ, ਏਅਰਫੋਰਸ ਤੋਂ ਰਿਟਾਇਰਡ ਨੇ ਮੇਰੇ ਗੁਰੂ ਜੀ, ਅਤੇ ਉਹਨਾਂ ਦਾ ਚੰਡੀਗੜ੍ਹ ਆਉਣਾ ਹੋਇਆ ਉਹਨਾਂ, ਫਿਰ ਮੈਨੂੰ ਪਤਾ ਲੱਗਿਆ ਉਹਨਾਂ, ਫਿਰ ਮੈਂ ਉਹਨਾਂ ਦੇ ਚਰਨ ਪਰਸੇ ਜਾ ਕੇ ਮੈਂ 2-3 ਸਾਲ ਮੈਂ ਉਹਨਾਂ ਕੋਲੋਂ ਮੈਂ ਤਾਲੀਮ ਲਿੱਤੀ ਜੀ। ਅੱਛਾ ਇੱਕ ਗੱਲ ਅਸੀਂ ਇਹ ਕਹਿੰਦੇ ਹਾਂ ਅਕਸਰ ਕਿ ਇੱਕ ਹੁੰਦੀ ਹੈ ਬੰਸਰੀ ਤੇ ਦੂਜਾ ਹੁੰਦਾ ਹੈ ਅਲਗੋਜ਼ਾ, ਦੋਨਾਂ ਦੇ ਵਿੱਚ ਜਿਹੜਾ ਅੰਤਰ ਹੈ ਪੰਜਾਬੀ ਜਿਹੜੇ ਸੰਗੀਤ ਦੇ ਅਨੇਕ ਰੂਪਾਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਲੋਕ ਗਥਾਵਾਂ ਹੋ ਜਾਂਦੀਆਂ ਨੇ, ਕਿੱਸਾ ਕਾਵ ਹੈ, ਲੋਕ ਗੀਤ ਹੈ, ਦੋ ਗਾਣਾ ਹੈ, ਤੇ ਜਦੋਂ ਦੋ ਗਾਣੇ ਦੀ ਗੱਲ ਕਰਦੇ ਹਾਂ ਜਾਂ ਅਸੀਂ ਕਿੱਸਾ ਕਾਵ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਅਲਗੋਜ਼ੇ ਦਾ ਇਸਤੇਮਾਲ ਜਿਹੜਾ ਉਹ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ ਨਾ, ਤੇ ਤੁਹਾਨੂੰ ਕੀ ਲੱਗਦਾ ਕਿ ਪੰਜਾਬੀ ਗਾਇਕੀ ਦੇ ਵਿੱਚ ਜਿੰਨਾ ਜਿਹੜਾ ਰੂਪ ਹੈ ਅਲਗੋਜ਼ੇ ਦੀ ਵਰਤੋਂ ਜਾਂ ਅਲਗੋਜ਼ੇ ਦਾ ਇਸਤੇਮਾਲ ਕੀਤਾ ਗਿਆ ਬੰਸਰੀ ਦਾ ਇਸਤੇਮਾਲ ਉਹਨਾਂ ਕੀਤਾ ਗਿਆ? ਜੀ ਬਿਲਕੁਲ ਬਿਲਕੁਲ, ਤੁਸੀਂ ਜਿੰਨੇ ਵੀ ਜਿਹੜੇ ਆਪਣੇ ਪੰਜਾਬੀ ਜ਼ੁਬਾਨ ਦੇ ਜਿੰਨੇ ਵੀ ਬੜੇ ਬੜੇ ਲੈਜੈਂਡਸ ਰਹੇ ਨੇ ਹੁਣ ਤੱਕ, ਉਹਨਾਂ ਦੇ ਤੁਸੀਂ ਗਾਣਿਆਂ 'ਚ ਦੇਖ ਲਓ ਕਿ ਅਲਗੋਜ਼ਾ ਤੇ ਫਲੂਟ ਮਤਲਬ ਵਿੰਡ ਇੰਸਟਰੂਮੈਂਟ ਹੁੰਦਾ ਸੀਗਾ, ਹਵਾ ਵਾਲਾ ਸਾਜ਼ ਕੋਈ ਨਾ ਕੋਈ ਹੁੰਦਾ ਸੀਗਾ, ਜਾਂ ਅਕੋਰਡੀਅਨ ਹੁੰਦਾ ਸੀਗਾ, ਜਾਂ ਫਲੂਟ ਹੁੰਦੀ ਸੀਗੀ, ਜਿਵੇਂ ਗਿਟਾਰ ਹਾਰਮੋਨੀਅਮ ਤਾਂ ਸੀਗੇ ਹੀ, ਤੇ ਦੋਨੇ ਹੀ ਯੂਜ ਮਤਲਬ ਹੁੰਦੇ ਸੀਗੇ, ਦੋਨਾਂ ਦਾ ਇਸਤੇਮਾਲ ਹੁੰਦਾ ਸੀਗਾ, ਅਲਗੋਜ਼ੇ ਵੀ ਤੇ ਫਲੂਟ ਵੀ ਰੈਗੂਲਰਿਟੀ 'ਚ। ਹਾਂਜੀ ਬਿਲਕੁਲ, ਦੋਨਾਂ ਦਾ ਇਸਤੇਮਾਲ ਪ੍ਰੋਪਰ ਕੀਤਾ ਜਾਂਦਾ। ਇਹ ਤਾਂ ਨਹੀਂ ਸੀ ਵੀ ਅਲਗੋਜ਼ੇ ਦੀ ਵਰਤੋਂ ਜ਼ਿਆਦਾ ਹੈ ਤੇ ਫਲੂਟ ਦੀ ਵਰਤੋਂ ਥੋੜੀ ਘੱਟ ਆ? ਏਦਾਂ ਜਿਹੜਾ ਅਲਗੋਜ਼ਾ ਹੈ, ਅਲਗੋਜ਼ੇ ਦੇ ਵਿੱਚ ਇੱਕ ਰੋਬ ਹੈ, ਜਿਵੇਂ ਇੱਕ ਸਰਦਾਰੀ ਪੰਜਾਬੀ ਵਾਲਾ ਰੋਬ ਹੈ, ਜਦੋਂ ਜਿਵੇਂ ਅਸੀਂ ਵੀ ਜਦੋਂ ਕਿਤੇ ਵੀ ਪਰਫੋਰਮ ਕਰੀਦਾ ਆਊਟ ਆਫ ਪੰਜਾਬ ਜਾਂ ਬਾਹਰ ਇੰਡੀਆ ਤੋਂ, ਤਾਂ ਲੋਕ ਸਪੈਸ਼ਲੀ ਖੜ ਕੇ ਦੇਖਦੇ ਨੇ ਕਿ ਇਹ ਸਾਊਂਡ ਅਲਗੋਜ਼ੇ ਦੀ ਹੈ ਕਿੱਥੇ ਹੈ। ਔਰ ਦੂਜੀ ਚੀਜ਼, ਅਲਗੋਜ਼ੇ ਨੇ ਮਾਣ ਕਿਉਂ ਸਾਨੂੰ ਇੰਨਾ ਦਵਾਇਆ ਪੰਜਾਬੀਆਂ ਨੂੰ, ਅਲਗੋਜ਼ਾ ਸਾਜ਼ ਬੰਸਰੀ ਵਾਂਗੂ ਸਾਹ ਲੈ ਕੇ ਇੱਕ ਟੇਕ 'ਚ ਵਜਾਉਣ ਵਾਲਾ ਨਹੀਂ ਹੈ। ਅਲਗੋਜ਼ੇ ਲਈ ਸਰਕੂਲਰ ਬ੍ਰੀਦਿੰਗ, ਮਤਲਬ ਤੁਸੀਂ ਸਾਹ ਛੱਡਣਾ ਅਤੇ ਲੈਣਾ ਉਹ ਲਗਾਤਾਰ ਚੱਲਦਾ, ਸੋ ਉਹ ਚੀਜ਼ ਬਹੁਤ ਛੇਤੀ ਨਹੀਂ ਆ ਜਾਂਦੀ, ਉਹਦੇ ਲਈ ਥੋੜ੍ਹਾ ਜਿਹਾ ਅਭਿਆਸ ਲੱਗਦਾ, ਤੇ ਉਹ ਫਿਰ ਕਹਿੰਦੇ ਨੇ ਹਿੱਕ ਦੇ ਜ਼ੋਰ ਤੇ ਵਜਾਉਣ ਵਾਲਾ ਸਾਜ਼ ਹੈ। ਜੀ ਜੀ। ਅੱਛਾ ਇੱਕ ਗੱਲ ਅਕਸਰ ਅਸੀਂ ਕਹਿੰਦੇ ਆ ਕਿ ਜਿਹੜੇ ਸਾਡੇ ਸੱਤ ਸਵਰ ਨੇ, ਸਾਡੇ ਸੱਤ ਰੰਗ ਨੇ, ਸਤਰੰਗੀ ਪੀਂਗ ਹੈ, ਅਕਸਰ ਅਸੀਂ ਸੱਤ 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 ਦਾ ਜ਼ਿਕਰ ਕਰਦੇ ਰਹਿੰਦੇ ਆ, ਤੇ ਕੀ ਤੁਹਾਨੂੰ ਲੱਗਦਾ ਕਿ ਸਾਡੇ ਜਿਹੜੇ ਸਵਰ ਨੇ ਉਹ ਸੱਤ ਹੀ ਨੇ? ਨਹੀਂ ਜੀ, ਐਕਚੁਅਲੀ ਕਹਿਣ ਨੂੰ ਕਹਿ ਦਿੰਦੇ ਨੇ ਆਪਾਂ ਕਹਿ ਦਿੰਦੇ ਹਾਂ ਵੀ 7 ਸੁਰ ਨੇ ਟੋਟਲ, ਅਸਲ 'ਚ ਟੋਟਲ 12 ਸੁਰ ਨੇ ਜੀ। ਅਸਲ 'ਚ ਅਗਰ ਕਲੈਕਟਿਵ ਦੇਖਿਆ ਜਾਵੇ ਟੋਟਲ 7 ਸੁਰ ਨੇ, ਜਿਹਨਾਂ 'ਚੋਂ ਉਹਨਾਂ ਤੋਂ ਇਲਾਵਾ ਕਹਿਣ ਉਹਨਾਂ ਦੇ ਵੀ ਭੈਣ ਭਾਈ ਨੇ, ਇਹ ਲਾ ਲਓ ਵੀ ਜਿਹੜੇ 4 ਸੁਰ ਨੇ ਉਹਨਾਂ 'ਚੋਂ 7 ਸੁਰ ਨੇ, ਉਹਨਾਂ 'ਚੋਂ 4 ਸੁਰ ਨੇ ਜਿਹਨਾਂ ਦੀ ਛੋਟੀ ਭੈਣ ਹੈ ਜਿਹਨੂੰ ਆਪਾਂ ਕੋਮਲ ਸੁਰ ਕਹਿੰਦੇ ਹਾਂ, 1 ਸੁਰ ਹੈ ਜਿਹਦਾ ਬੜਾ ਭਾਈ ਹੈ ਉਹਨੂੰ ਆਪਾਂ ਤੀਵਰ ਸੁਰ ਕਹਿੰਦੇ ਹਾਂ ਜੀ। ਸੋ ਇਸ ਕਰਕੇ ਟੋਟਲ 7 ਤੇ 5 ਟੋਟਲ 12 ਸੁਰ ਬਣਦੇ ਜੀ, ਜਿਹੜੇ ਟੋਟਲ ਐਕਚੁਅਲ ਆਪਣਾ ਕਹਿੰਦ ਲਓ ਕਿ ਫਲੂਟ ਦੇ ਵਿੱਚ ਮਿਊਜ਼ਿਕ ਦੇ ਵਿੱਚ ਹੁੰਦੇ ਨੇ। ਸੋ ਉਸੀ ਤਰਜੀਹ 'ਤੇ ਜਿਹੜੀ ਫਲੂਟਸ ਨੇ ਤੁਸੀਂ ਦੇਖ ਰਹੇ ਹੋ, ਸੋ ਉਸੀ ਤਰਜੀਹ 'ਤੇ ਇਹ ਸਾਰੀਆਂ ਫਲੂਟਸ ਉਸੇ ਤਰੀਕੇ ਨਾਲ ਮਤਲਬ ਬਣਾਈਆਂ ਜਾਂਦੀਆਂ ਨੇ। ਬੀਇੰਗ ਫਲੂਟ ਪਲੇਅਰ ਇਹ ਬੜਾ ਸ਼ੁਕਰਗੁਜ਼ਾਰ ਹੈ ਮਾਲਕ ਦਾ ਕਿ ਜਿਵੇਂ ਹੋਰ ਕਿਸੇ ਇੰਸਟਰੂਮੈਂਟਲਿਸਟ ਕੋਲ ਇਹ ਮਤਲਬ ਪੋਸੀਬਿਲਿਟੀ ਨਹੀਂ ਹੁੰਦੀ ਕਿ ਉਹ ਮਤਲਬ ਅਲੱਗ ਅਲੱਗ ਸਕੇਲ ਰੱਖ ਸਕਣ, ਉਹਨਾਂ ਨੂੰ ਇੱਕ ਹੀ ਇੰਸਟਰੂਮੈਂਟ ਹੁੰਦਾ ਹੈ ਜਾਂ ਗਿਟਾਰ ਜਾਂ ਕੀਬੋਰਡ ਜਾਂ ਵਾਇਲਨ ਕੁਛ ਵੀ ਹੈ ਕਿ ਉਹਦੇ 'ਤੇ ਹੀ ਉਹਨਾਂ ਨੂੰ ਪੂਰਾ ਕੋਡ ਚਾਰਟ ਹੈ, ਜਿਹੜਾ ਨੋਟਰੇਸ਼ਨ ਹੈ ਪੂਰੀ ਉਹਦੇ 'ਤੇ ਹੀ ਵਜਾਉਣੀ ਪੈਂਦੀ ਹੈ। ਸੋ ਮੈਂ ਇਸ ਚੀਜ਼ ਲਈ ਸ਼ੁਕਰਗੁਜ਼ਾਰੀ ਸਮਝਦਾ ਹਾਂ ਕਿ ਬੀਇੰਗ ਫਲੂਟ ਪਲੇਅਰ ਕਿ ਸਾਡੇ ਕੋਲ ਇਹ ਹੈਗੀ ਹੈ ਕਿ ਅਸੀਂ ਹਰੇਕ ਨੋਟ ਦੀ ਸਾਡੇ ਕੋਲ
ਫਲੂਟ ਜਿਹੜੀ ਹੁੰਦੀ ਹੈ ਅੱਛਾ ਮਤਲਬ 12 ਸਵਰਾਂ ਦੀਆਂ ਅਲੱਗ 12 ਅਲੱਗ ਬਾਂਸਰੀਆਂ ਹੁੰਦੀਆਂ ਨੇ ਜੀ ਬਿਲਕੁਲ ਬਿਲਕੁਲ ਅੱਛਾ ਗੁਰਪ੍ਰੀਤ ਇਹ ਮੈਨੂੰ ਨਾ ਯਾਦ ਆ ਕਿ ਬਚਪਨ ਤੋਂ ਅਸੀਂ ਬਾਂਸਰੀ ਦੇਖਦੇ ਆਨੇ ਆ ਕਿ ਉਹਦੇ ਵਿੱਚ ਨਾ ਇੱਕ ਅਸੀਂ ਉਂਗਲਾਂ ਰੱਖ ਕੇ ਵਜਾਉਂਦੇ ਸੀ 6 ਜਾਂ ਉਹ ਕਹੋ ਕਿ 8 ਸਵਰ ਹੁੰਦੇ ਸੀ ਉਹਦੇ ਉੱਤੇ ਉਹੀ ਕੱਢਣੇ ਤੇ ਤੁਹਾਡੇ ਕੋਲ ਤਾਂ ਮੈਨੂੰ ਮਾਸ਼ਾਅੱਲਾ ਮਤਲਬ ਮੈਂ ਗਿਣਤੀ ਨਹੀਂ ਹੈ ਸ਼ਾਇਦ ਕੋਈ ਕਿ ਕਿੰਨੀਆਂ ਬਾਂਸਰੀਆਂ ਨੇ ਔਰ ਮੇਰੇ ਕੋਲ ਵੈਸੇ ਹੁਣ ਕੰਟਰੋਲ ਵੀ ਨਹੀਂ ਹੁੰਦਾ ਪਿਆ ਕਿ ਮੈਂ ਸੁਣ ਲਵਾਂ ਫਟਾਫਟ ਤੁਹਾਨੂੰ ਜੀ ਜ਼ਰੂਰ ਜ਼ਰੂਰ ਤੇ ਸ਼ੁਰੂਆਤ ਜਿਹੜੀ ਹੈ ਤੁਸੀਂ ਕਿਹਦੇ ਨਾਲ ਕਰੋਗੇ ਮੈਂ ਸ਼ੁਰੂਆਤ ਜੀ ਕਰਾਂਗਾ ਜੀ B minor ਵਜਾਉਣ ਦਾ ਜਿਹੜਾ ਸ਼ੁਰੂਆਤ ਹੈ ਮੈਂ ਗੁਰੂ ਮਹਾਰਾਜ ਦਾ ਨਾਂ ਲੈ ਕੇ ਹੀ ਜੀ ਸੀਗੀ ਜੀ ਜਿਵੇਂ ਉਚਾਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਇਆ ਤੇ ਸ਼ੁਕਰਗੁਜ਼ਾਰ ਹੈ ਮਾਲਕ ਦਾ ਕਿ ਹਰ ਜਗ੍ਹਾ ਟਰੈਵਲ ਕਰਨ ਦਾ ਮੌਕਾ ਮਿਲਿਆ ਸੋ ਮੈਂ ਬਹੁਤ ਕਲੈਕਸ਼ਨਸ ਮੈਨੂੰ ਇਕੱਠੀ ਕਰਨ ਦਾ ਬੜਾ ਸ਼ੌਂਕ ਆ ਸੋ ਮੈਂ ਆਲ ਓਵਰ ਦਾ ਵਰਲਡ ਮੈਂ ਚੀਜ਼ਾਂ ਇਕੱਠੀਆਂ ਜਿੱਥੇ ਜਿੱਥੇ ਜਾਣ ਦਾ ਮੌਕਾ ਮਿਲਿਆ ਮੈਂ ਚੀਜ਼ਾਂ ਇਕੱਠੀਆਂ ਕਰੀਆਂ ਹੋਈਆਂ ਨੇ ਸੋ ਪਹਿਲਾਂ ਮੈਂ ਤੁਹਾਨੂੰ ਬੈਂਬੂ ਫਲੂਟ ਦੀ ਇੱਕ ਥੋੜ੍ਹੀ ਜਿਹੀ ਡਿਸਕ੍ਰਿਪਸ਼ਨ ਮੈਂ ਸਮਝਾ ਦਿੰਦਾ ਥੋੜ੍ਹੀ ਜਿਹੀ ਕਿ ਇਹਦੇ 'ਚ ਜਿਵੇਂ ਇਹ ਦੋਨੋਂ ਸੇਮ ਨੋਟਸ ਨੇ ਜੀ ਦੋ ਬਟ ਸਾਈਜ਼ 'ਚ ਫਰਕ ਆ ਜੀ ਟੋਨ 'ਚ ਵੀ ਫਰਕ ਆ ਜਿਵੇਂ ਹੁਣ ਇਹਦੀ ਟੋਨ ਆਪਾਂ ਸੁਣੀ ਆ ਇਹ ਛੋਟੀ ਆ ਤੇ ਨਟਖਟ ਆ ਨਟਖਟ ਤੇ ਮਤਲਬ ਤਿੱਖਾ ਕਹਿ ਦਿੰਦੇ ਆ ਜਿਹਨੂੰ ਨਟਖਟ ਹੁੰਦਾ ਨਾ ਉਹਨੂੰ ਕਹਿੰਦੇ ਸ਼ਰਾਰਤੀ ਸ਼ਰਾਰਤੀ ਉਦਾਂ ਇਹਦੀ ਜਿਹੜੀ ਸਾਊਂਡ ਹੈ ਜੀ ਉਹਦੀ ਤਿੱਖੀ ਹੈ ਉਦਾਂ ਹੀ ਜਿਹੜੀ ਇਹ ਹੈ ਇਹ ਕਹਿੰਦੇ ਨੇ ਸਿਆਣਾ ਬੱਚਾ ਕਰਦਾ ਨਾ ਉਹ ਬੜਾ ਸੂਝਵਾਨ ਜਿਹਾ ਹੁੰਦਾ ਜੀ ਸਮਝਦਾਰ ਹੁੰਦਾ ਇਹ ਹੈਗੀ ਜੀ ਬੈਂਬੂ ਫਲੂਟ ਦੀ ਡਿਸਕ੍ਰਿਪਸ਼ਨ ਇੱਦਾਂ ਹੀ ਹਰੇਕ ਫਲੂਟ ਦੇ ਇੱਕ ਬੜਾ ਅੰਗ ਹੈ ਉਹਦਾ ਇੱਕ ਬੇਸ ਅੰਗ ਕਹਿ ਲਓ ਉਹਦਾ ਰੰਗ ਕਹਿ ਲਓ ਇੱਕ ਕਹਿ ਲਓ ਕਿ ਨਾਰਮਲ ਜਾਂ ਹਾਈ ਅੰਗ ਕਹਿ ਲਓ ਮਤਲਬ ਦੋ ਰੂਪ ਨੇ ਹਰੇਕ ਦੇ ਦੋ ਰੂਪ ਨੇ ਇੱਕ ਤਰੀਕ ਦੇ ਹਾਂਜੀ ਹਾਂਜੀ ਤੇ ਅੱਛਾ ਅਸੀਂ ਗੱਲ ਕਰ ਰਹੇ ਸੀ ਪਹਿਲਾਂ ਅਲਗੋਜ਼ੇ ਦੀ ਕਿਉਂਕਿ ਜਦੋਂ ਅਸੀਂ ਪੰਜਾਬੀ ਗਾਇਕੀ ਦੀ ਗੱਲ ਕਰਦੇ ਹਾਂ ਹਨਾ ਤੇ ਬਹੁਤ ਸਾਰੇ ਸਾਡੇ ਜਿਹੜੇ ਗਾਇਕ ਨੇ ਜਿਹੜੇ ਪਹਿਲੇ ਪੁਰਾਣੇ ਸਿੰਗਰ ਸੀਗੇ ਸਾਡੇ ਹਨਾ ਉਹਨਾਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਬੰਸਰੀ ਦਾ ਤੇ ਅਲਗੋਜ਼ੇ ਦਾ ਬਹੁਤ ਜ਼ਿਆਦਾ ਇਸਤੇਮਾਲ ਕੀਤਾ ਗਿਆ ਤੇ ਮੈਨੂੰ ਯਾਦ ਆ ਕਿ ਮੈਂ ਬਚਪਨ ਤੋਂ ਜਦੋਂ ਦੀ ਇਹ ਗਾਣੇ ਸੁਣਦੀ ਆ ਰਹੀ ਹਾਂ ਨਾ ਤਾਂ ਉਹ ਜਦੋਂ ਅਲਗੋਜ਼ਾ ਵੱਜਦਾ ਨਾ ਪਤਾ ਨਹੀਂ ਕਿਉਂ ਪੈਰ ਆਪਣੇ ਆਪ ਥਿਰਕਣ ਲੱਗ ਪੈਂਦੇ ਨੇ ਔਰ ਮੈਨੂੰ ਉਮੀਦ ਹੈ ਕਿ ਤੁਹਾਡੇ ਵੀ ਪੈਰ ਜ਼ਰੂਰ ਥਿੜਕਦੇ ਹੋਣਗੇ ਜ਼ਰੂਰ ਬਿਲਕੁਲ ਤੇ ਅਲਗੋਜ਼ਾ ਮੈਂ ਸੁਣਨਾ ਚਾਹਾਂਗੀ ਕਿ ਜਿਹੜਾ ਸਾਡਾ ਪੰਜਾਬੀ ਅਲਗੋਜ਼ਾ ਜ਼ਰੂਰ ਜ਼ਰੂਰ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਮੈਂ ਤੁਹਾਨੂੰ ਮੈਂ ਵੀ ਦੱਸਾਂ ਕਿ ਜਿਹੜੀ ਮਤਲਬ ਮੇਰੀ ਫਸਟ ਇੰਟਰਨੈਸ਼ਨਲ ਜਿਹੜਾ ਮੇਰਾ ਟਰੈਵਲ ਸੀਗਾ ਜੀ ਮੈਂ ਸ਼ੁਕਰਗੁਜ਼ਾਰ ਹਾਂ ਗੁਰੂ ਮਹਾਰਾਜ ਦਾ ਕਿ ਇਸੇ ਸਾਜ਼ ਦੇ ਕਾਰਨ ਸੀਗਾ ਜੀ ਹੈ ਨਾ ਫਲੂਟ ਦੀ ਬਹੁਤ ਮਤਲਬ ਅਹਿਮੀਅਤ ਹੈ ਮੇਰੇ ਦਿਲ 'ਚ ਇਹਦੇ ਕਰਕੇ ਹੀ ਹੈ ਜੋ ਅੱਜ ਦੀ ਡੇਟ 'ਚ ਜੋ ਵੀ ਹਾਂ ਬਟ ਜਿਹੜਾ ਮੈਨੂੰ ਪਹਿਲੇ ਹੀ ਤੁਸੀਂ ਇੰਟਰਨੈਸ਼ਨਲ ਫਲਾਈਟ ਕਹਿ ਲਓ ਜਾਂ ਪਹਿਲਾ ਆਊਟ ਆਫ ਇੰਡੀਆ ਮਾਣ ਹੈ ਉਹ ਮੈਨੂੰ ਇਸ ਸਾਜ਼ ਨੇ ਦਵਾਇਆ ਸੋ ਮੈਂ ਇੱਕ ਛੋਟਾ ਜਿਹਾ ਲਹਿਰਾ ਰੰਗ ਅਤੇ ਉਹ ਤੋਂ ਬਾਅਦ ਵੈਸੇ ਗੁਰਪ੍ਰੀਤ ਮੈਨੂੰ ਹੀਰ ਬਹੁਤ ਪਸੰਦ ਹੈ ਜ਼ਰੂਰ ਜ਼ਰੂਰ ਜੀ ਹੀਰ ਮੈਂ ਤੁਹਾਨੂੰ ਫਲੂਟ 'ਤੇ ਜ਼ਰੂਰ ਸੁਣਾਊਂਗਾ ਪਹਿਲਾਂ ਆਪਾਂ ਅਲਗੋਜ਼ੇ ਦਾ ਰੰਗ ਜੀ ਇੱਥੇ ਮੈਂ ਦਰਸ਼ਕਾਂ ਨੂੰ ਛੋਟੀ ਜਿਹੀ ਚੀਜ਼ ਇੱਕ ਹੋਰ ਮੈਂ ਦੱਸਣੀ ਮੈਂ ਸਹੀ ਸਮਝਦਾ ਕਿ ਜਿਹੜਾ ਫਲੂਟ ਹੈ ਉਹ ਇੱਕ ਸਿੰਗਲ ਨੋਟ ਦੇ ਵਿੱਚ ਵਜਾਈ ਜਾਂਦੀ ਹੈ ਉਹਨੂੰ ਆਪਾਂ ਜਦੋਂ ਵਜਾਉਂਦੇ ਹਾਂ ਆਪਾਂ ਸਾਹ ਲੈਂਦੇ ਹਾਂ ਆਪਾਂ ਇੱਕ ਸਾਹ ਲੈਂਦੇ ਹਾਂ ਆਪਾਂ ਪਲੇਇੰਗ ਕਰਦੇ ਹਾਂ ਫਿਰ ਉਹ ਤੋਂ ਬਾਅਦ ਦੁਬਾਰਾ ਸਾਹ ਲੈ ਕੇ ਦੁਬਾਰਾ ਆਪਾਂ ਪਲੇ ਕਰਦੇ ਹਾਂ ਬਿਲਕੁਲ ਪਰ ਜਿਹੜਾ ਸਾਡੀ ਪੰਜਾਬ ਦੀ ਸ਼ਾਨ ਜਿਹੜਾ ਅਲਗੋਜ਼ਾ ਹੈ ਉਹਦੀ ਅਹਿਮੀਅਤ ਕੀ ਆ ਕਿ ਉਹ ਸਰਕੂਲਰ ਬਰੀਦਿੰਗ ਮਤਲਬ ਤੁਸੀਂ ਸਾਹ ਲੈਣਾ ਅਤੇ ਛੱਡਣਾ ਇੱਕ ਵਾਰ 'ਚ ਹੁੰਦਾ ਮਤਲਬ ਉਹ ਇੰਨਾ ਤੇਜ਼ ਪ੍ਰੋਸੈਸ ਹੈ ਕਿ ਪਤਾ ਨਹੀਂ ਲੱਗਦਾ ਕਿ ਹੋ ਕੀ ਰਿਹਾ ਸਰ ਸੋ ਮੈਂ ਉਹਦੀ ਝਲਕ ਤੁਹਾਡੇ ਸਾਹਮਣੇ ਪੇਸ਼ ਕਰੂੰਗਾ ਜੀ
बहुत खूब बहुत ही वधिया। गुरप्रीत अक्सर ही कहते हैं कि जेडे गायक ने जेडे सीखते ने गाना सीखते ने उन्होंने को सारे इंस्ट्रूमेंट जेडे ने वो नहीं बजाए जा सकते है ना, पर जेडे इंस्ट्रूमेंट बजाते ने ना उन्होंने को गाया जरूर जाता है। जी जी जरूर जरूर जरूर। अज असी गुरप्रीत दे कोलो गाना भी सुनना है क्योंकि बहुत वधिया गाँवे भी ने, ये भी सीखा इन्होंने। जिथे असी इन्हों दे कोलो हीर सुननी है उत्थे इन्हों दे कोलो असी हीर जिहड़ी है बंसरी ते भी सुननी है। सो पहला मैं चाहवांगी कि तुसी सानू गा के सुनाओ, फिर तुसी सानू वजा के सुनाओ। जी जरूर जी, हीर ने भी मेरी जिंदगी ते बहुत बड़ा प्रभाव है हीर दा। मैनू बहुत शौक है हीर नू सुनन दा, वजाउण दा ते गाउण दा। मैनू ए नहीं पता कुछ पुराना हुंदा, मैं उस चीज़ ते बिलीव भी करदा कि जदों मैं हीर सुनदा या गाउंदा मैनू बहुत अंदर कहिंदे ना आत्मिक शांति वो मिलदी है। सो मैं एक पहला उहदा छंद है, मैं वो तुहाडे सामने मैं पेश करूंगा। अव्वल हमद खुदा दा बिरद कीजे, इश्क कीता सुजगदा मूल मिया, रब ने इश्क कीता ते माशूक है नबी रसूल मिया। बहुत ही खूब, बहुत ही संगीतक माहौल अज इस वेले स्टूडियो दे विच पैदा होया। सो गुरप्रीत असी गल करते हाँ तुहाडे उस साज दी जिहड़ा तुहानूं विदेशां चों गिफ्ट भी मिलिया होया। जी जरूर जरूर जरूर। ते उहदे बारे थोड़ा जिहा चानणा पाओ कि उत्थे किहो जिहा माहौल सी जदों असीं तुसीं गए ते तुहाडी इस बंसरी नूं तुहाडे अलगोज़े नूं सुण के तुहानूं इक गिफ्ट भी कीता गया। जरूर जरूर। मैं शुक्रगुजार हां गुरु महाराज दा कि 2016 दे विच सानूं यूरोप टूर करन दा मौका मिलिया सी। सो असीं रशिया, आर्मेनिया ते जॉर्जिया तीन कंट्रीज असीं ट्रैवल कीतियां सीगियां ते उत्थे इक साडे ईवेंट चल रहा सीगा। ईवेंट तो बाद जदों मैं बजा रहा सी ते एक्चुअली कहिंदे नहीं हुंदे कि सानू साडी चीज़ दा माण या सानू साडी चीज़ दा जिहड़ा मुल उह शायद घट पता हुंदा पर जिहदे कोल नहीं हुंदी उहनूं ज़्यादा पता हुंदा। बिल्कुल। सो जिहड़े गोरे लोग ने ਉਹ ਆਪਣੇ ਮਿਊਜ਼ਿਕ ਤੋਂ ਇੰਨਾ ਜ਼ਿਆਦਾ ਇੰਸਪਾਇਰ, ਇੰਨਾ ਜ਼ਿਆਦਾ ਉਹ ਹੁੰਦੇ ਨੇ ਕਿ ਮਤਲਬ ਇਹ ਹੋ ਕਿਆ ਰਿਹਾ, ਕਿਆ ਸਾਊਂਡ ਹੈ, ਕਿਆ ਬਨਾਵਟ ਹੈ। ਸੋ ਮੈਂ ਇੱਦਾਂ ਹੀ ਆਪਣੀ ਫਲੂਟ ਪਲੇ ਕਰ ਰਿਹਾ ਸੀਗਾ, ਇੱਕ ਇਵੈਂਟ 'ਤੇ ਮੈਂ ਪਲੇ ਕਰ ਰਿਹਾ ਸੀਗਾ ਅਤੇ ਮੈਨੂੰ ਨਹੀਂ ਪਤਾ ਕਿ ਸਾਹਮਣੇ ਇੱਕ
कोई फॉरनर सीगे ओ फ्लूट मेकर ने जी ते आंद्रे उन्हां दा नाम है मेरे बहुत अच्छे क्लोज फ्रेंड ने बाद चो बने ईवेंट तो बाद उन्होंने मैं देखा तो उस बाद नैक्सट ईवेंट से मेरे लिए एक साज बना के लैके आए जी एक साज बना के लैके आए मैनू लगता कि यह साज दूजा मैनू लगता पता नहीं होएगा पता नहीं नहीं मे भी शायद उन्होंने इस ईवेंट तो बाद मे भी होर बना ले हो क्योंकि यह साज है जिहड़ा यह इंडियन फ्लूट ते इंग्लिश फ्लूट का मिक्सचर आ जी जिदा कि मैं इंग्लिश फ्लूट भी मैं थोड़ा दिखाई मैं सही समझूंगा इनू आप कहने इंग्लिश फ्लूट जी जिहड़ी आउट ऑफ इंडिया प्ले हुंदी है मतलब फॉरनर्स बेसिक उन्हां दी फ्लूट यही है बैम्बू फ्लूट अपनी है जी ते उदों बाद जिहड़ी ए फ्लूट आ ए फ्लूट ए दोनों इंग्लिश फ्लूट ते बैम्बू फ्लूट दा मिक्सचर है इहदे च जिहड़ा माउथपीस है उह यूज होया होया इंग्लिश फ्लूट दा बट जिहड़ी नीचे स्ट्रक्चर है उह सारा उन्होंने जिवें अपने छे होल्स हुंदियां ने उदां ही बनाया है सो मैं इहदे च ए असी यूज करदे आ जिवें मूवीज़ दे बैकग्राउंड स्कोर या कोई वैब सीरीज़ उहदी बैकग्राउंड स्कोर मतलब जिन्ना भी बैकग्राउंड स्कोर दा काम हुंदा उहदे च यूज हुंदी है जी बिल्कुल जिवें कोई भी मूड चेंज हुंदा है किसी किसी भी सीरियल च या किसी भी सीक्वेंस च ते असीं आ चीज़ां जिवें आ जिवें बर्ड फ्लूट जी बट बाहर आउट ऑफ इंडिया जो गोरे लोग बजाते हैं कहें ओकारीना अच्छा जी साज का ना है ओकारीना जी पहला जो मैं भी किसी को देखी सी मैनू लग्या भी वो गन कैरी कर रहे हैं जो केस है कवर, वो बड़ा डेडली जाओ ऐदा ऐदा लगता कि गन है मैं क्या भाजी ये की है कहते गन मैं मान लिया मैं क्या गन उस तो बाद जो उन्होंने बजा के दिखाई मैं एकदम अचंभित रह गया कि ये क्या साज है सो मेरी बड़ी क्यूरियोसिटी हुई कि मैं भी साज मैं बाय करा जी सो बड़ी मुश्किल नाल मिलिया ये साज ते ये यूज करते हैं जिवें बर्ड साउंड हुंदियां ने या एयरी इफेक्ट्स हुंदे ने किसी भी चीज दे विच सो ऐड करन लई यूज हुंदियां ने डी माइनर रंग है जी इस इंस्ट्रूमेंट का इन्नी ज्यादा कलेक्शन देख के ना मैंने खुद नू हैरानगी आंदी पई है क्योंकि सानू तो सिर्फ एक बंसरी का पता है बस वो उंगलां जिहा रख के उन्हूं बजाईदा सीगा ते हुण भी बच्चियां नू देखीदा कि उंगलां जिहा रख के वो बजा लैंदे ने पर असल दे विच एक इहदे विच इन्ना कुछ ज्यादा खजाना है इन्ना कुछ ज्यादा वास्ट है इन्ना ज्यादा फैलिया होया बंसरी का मैं अज देख रही हूँ अच्छा गुरप्रीत एक चीज़ है कि असी पंजाबी जो अपने गीतों की गल करते हैं उहदे विच असी गल करते हैं रांझे दी जिवें पहला हीर दी कीती ते मैं चाहवांगी जे तुसीं मैनूं ओह वी सुणा देवो तां जिथे हीर सुणाई है उत्थे रांझा नाल जिंदुआ वी हैगा साडे कोल जी जरूर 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 जो तुहानूं चंगा लगे दोनां दे विच मैं तुहानूं इक जिंदुए दा इक मैं तुहानूं रंग सुणाउणा जी जरूर ते मैं तुहानूं इहदे च डिफरेंशिएट भी हो जाएगा थोड़ा जिहा पता भी लग जाएगा कि अलगोजा ते बांसुरी दोनां दे विच सेम चीज बजाई जा रही है सेम स्केल ते पर रंग डिफरेंट है जो कहंदे हो कि लहजा डिफरेंट है कहण दा है ना अलग है
यही रंग यही रंग सेम मतलब ये तो होर नटखटापन फ्लूट दे विच ही जी सेम आही चीज आप बजावांगे अलगोजे अलगोजे जी जी ਤੁਸੀਂ ਨਾ ਵੈਸੇ ਪੈਰ ਥਿਰਕਣ ਦੇ ਵਾਸਤੇ ਮਜਬੂਰ ਕਰ ਦਿੱਤਾ ਅੱਜ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਸਾਡੀ ਆਪਣੀ ਤਾਂ ਅਸੀਂ ਕਹਿੰਦੇ ਵੀ ਹਾਂ ਬੰਸਰੀ ਹੈ ਫਿਰ ਕੀ ਹੋ ਗਿਆ ਇੱਕੋ ਜਿਹੀਆਂ ਨੇ ਸਾਰੀਆਂ ਪਰ ਅਸਲ ਦੇ ਵਿੱਚ ਇਹਦੇ ਵਿੱਚ ਹੈ ਕੀ ਹੈ ਕਿਵੇਂ ਇਹਨੂੰ ਵਜਾਇਆ ਜਾਂਦਾ ਉਹ ਸਿਰਫ ਇੱਕ ਉਹੀ ਦੱਸ ਸਕਦਾ ਹੈ ਜਿਹੜਾ ਅਸਲ ਦੇ ਵਿੱਚ ਉਸਨੂੰ ਜਾਣਦਾ ਹੈ ਉਹਨੂੰ ਸਮਝਦਾ ਜਿਹਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਲਗਾਏ ਹੈ ਗੁਰਪ੍ਰੀਤ ਤੁਹਾਡੀ ਉਮਰ ਤਾਂ ਇੰਨੀ ਨਹੀਂ ਲੱਗਦੀ ਪਰ ਮੈਨੂੰ ਲੱਗਦਾ ਤੁਹਾਡੀ ਉਮਰ ਨਾਲੋਂ ਜ਼ਿਆਦਾ ਤੁਹਾਨੂੰ ਇਹਨਾਂ ਦਾ ਤਜਰਬਾ ਅਤੇ ਗੱਲ ਜੇ ਅਸੀਂ ਕਰਦੇ ਹਾਂ ਇੱਕ ਸਿੰਥੀਆ ਕਰਕੇ ਕੁਛ ਮੈਂ ਸੁਣਿਆ ਸੀ ਅਲਗੋਜ਼ਾ ਜਿਹੜਾ ਸ਼ਾਇਦ ਰਾਜਸਥਾਨ ਦੇ ਵਿੱਚ ਵਜਾਇਆ ਜਾਂਦਾ ਕਿਉਂਕਿ ਜੇ ਤੁਸੀਂ ਟਰੈਵਲ ਕੀਤਾ ਸਾਰੀਆਂ ਜਗ੍ਹਾ 'ਤੇ ਘੁੰਮੇ ਫਿਰੇ ਹੋ ਤਾਂ ਮੈਨੂੰ ਲੱਗਦਾ ਨਹੀਂ ਕਿ ਉਹ ਤੁਹਾਡੇ ਕੋਲ ਨਹੀਂ ਹੋਵੇਗਾ ਜੀ ਜ਼ਰੂਰ ਇਹ ਸਾਜ਼ ਵੀ ਮੈਂ ਔਨਲਾਈਨ ਦੇਖਿਆ ਸੀਗਾ ਜੀ ਮੈਂ ਯੂਟਿਊਬ 'ਤੇ ਦੇਖਿਆ ਅਤੇ ਮੈਨੂੰ ਪਤਾ ਨਹੀਂ ਸੀ ਕਿ ਇੰਡੀਆ ਦੇ ਵਿੱਚ ਵੀ ਆਪਣੇ ਵਜਾਉਂਦੇ ਆ ਮੈਂ ਜਿਹੜਾ ਸਿੰਧ ਪਾਰਟ ਹੈ ਪਾਕਿਸਤਾਨ ਦਾ ਜੀ ਅਤੇ ਉੱਥੋਂ ਉੱਥੇ ਵਜਾਇਆ ਜਾਂਦਾ ਇਹ ਸਾਜ਼ ਅਤੇ ਮੈਨੂੰ ਨਹੀਂ ਪਤਾ ਸੀ ਕਿ ਆਪਣੇ ਇੱਧਰ ਇਸ ਰੀਜਨ 'ਚ ਵੀ ਵਜਾਉਂਦੇ ਆ ਸੋ ਕਿਤੇ ਨਾ ਕਿਤੇ ਮੈਨੂੰ ਲਿੰਕ ਮਿਲਿਆ ਅਤੇ ਮੈਨੂੰ ਪਤਾ ਲੱਗਿਆ ਕਿ ਜੋਧਪੁਰ ਤੋਂ ਅੱਗੇ ਬਾੜਮੇਰ ਬਾੜਮੇਰ ਤੋਂ ਅੱਗੇ ਵਿਸ਼ਾਲਾ ਸੋ ਅਸੀਂ ਇੱਥੋਂ ਟ੍ਰੇਨ ਕਰਕੇ ਗਏ ਮੈਂ ਅਤੇ ਮੇਰੇ ਇੱਕ ਮੇਰੇ ਗੁਰੂ ਜੀ ਸੀਗੇ ਅਤੇ ਉਹਨਾਂ ਦੇ ਨਾਲ ਅਸੀਂ ਟਰੈਵਲ ਕੀਤਾ ਉੱਥੇ ਕਿਉਂਕਿ ਈਜ਼ੀਲੀ ਅਵੇਲੇਬਲ ਮਿਲ ਜਿਵੇਂ ਇਹ ਨਹੀਂ ਕਿ ਤੁਸੀਂ ਫੋਨ ਕਰਿਆ ਚੀਜ਼ ਆ ਗਈ ਜਾਂ ਦੁਕਾਨ 'ਤੇ ਗਈ ਮਿਲ ਗਈ ਇਹ ਉੱਥੇ ਜਿਹੜੇ ਆਦਿਵਾਸੀ ਲੋਕ ਰਹਿੰਦੇ ਸੀ ਉਹ ਉੱਥੇ ਇੱਕ ਬਜ਼ੁਰਗ ਬਾਬਾ ਜੀ ਸੀਗੇ ਉਹ ਵਜਾਉਂਦੇ ਹੁੰਦੇ ਸੀਗੇ ਬਟ ਉੱਥੇ ਮੇਰਾ ਜਿਹੜਾ ਪਹਿਲਾ ਹੈਂਡਸ ਔਨ ਐਕਸਪੀਰੀਅੰਸ ਆਪਾਂ ਕਹਿ ਸਕਦੇ ਹਾਂ ਉਹ ਮਿਲ ਗਿਆ ਸੀ ਮੈਨੂੰ ਇੰਸਟਰੂਮੈਂਟ ਦਾ ਜਿਹੜਾ ਪਹਿਲਾ ਇੱਕ ਐਕਸਪੀਰੀਅੰਸ ਹੈ ਕਿ ਜਿਵੇਂ ਟੀਵੀ 'ਤੇ ਦੇਖਣਾ ਗੱਲ ਹੋਰ ਹੁੰਦੀ ਹੈ ਪਰ ਹੱਥ 'ਚ ਫੜ ਕੇ ਇੱਕ ਵਾਰੀ ਦੇਖਣਾ ਸੋ ਮੈਨੂੰ ਉੱਥੇ ਇਹ ਸਾਜ਼ ਦੀ ਜਿਹੜੀ ਮਤਲਬ ਅੱਖੀਂ ਦੇਖਣਾ ਉੱਥੇ ਮੇਰਾ ਮੁਮਕਿਨ ਹੋ ਪਾਇਆ ਉਹ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੰਗਵਾ ਦੇਣ ਬਟ ਉਹਨਾਂ ਮਤਲਬ ਨਹੀਂ ਮੰਗਵਾ ਸਕਦੇ ਸੀ ਅਤੇ ਬਜ਼ੁਰਗ ਸੀਗੇ ਅਤੇ ਬਟ ਉਹਨਾਂ ਨੇ ਮਤਲਬ ਲਿੰਕ ਦਿੱਤਾ ਮੈਨੂੰ ਅੱਗੇ ਤੋਂ ਅੱਗੇ ਕਰਕੇ ਸੋ ਮੈਨੂੰ ਇਹ ਸਾਜ਼ ਰਾਜਸਥਾਨ ਤੋਂ ਫਿਰ ਮੈਂ ਅਵੇਲੇਬਲ ਕਿੰਨੇ ਦਿਨਾਂ ਦੀ ਜੱਦੋਜਹਿਦ ਤੋਂ ਬਾਅਦ ਜੀ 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 ਬਿਲਕੁਲ ਮਤਲਬ ਇੱਕ ਤਾਂ ਹੋ ਗਿਆ ਫੋਨ ਕਰਕੇ ਤੁਸੀਂ ਚੀਜ਼ ਕੋਈ ਅਵੇਲੇਬਲ ਕਰਵਾ ਲਈ ਇੱਕ ਹੋ ਗਿਆ ਤੁਸੀਂ ਜਾ ਕੇ ਗਏ ਫਿਰ ਵੀ ਨਹੀਂ ਗੱਲ ਬਣੀ ਦੋ ਦਿਨ ਬਟ ਫਿਰ ਵੀ ਚਲੋ ਹਫ਼ਤਾ ਦੋ ਹਫ਼ਤੇ ਬਾਅਦ ਸਾਜ਼ ਮੈਨੂੰ ਮਿਲ ਗਿਆ ਸੋ ਇਹਦਾ ਮੈਂ ਜਿਹੜਾ ਰੰਗ ਹੈ ਮੈਂ ਉਹ ਵੀ ਤੁਹਾਡੇ ਸਾਹਮਣੇ ਮੈਂ ਪੇਸ਼ ਕਰੂੰਗਾ ਇਹ ਜਿਹੜਾ ਸਾਜ਼ ਹੈ ਦੇਖੋ ਐਕਚੁਅਲੀ ਕੀ ਹੈ ਜੀ ਜਿਹੜਾ ਸਾਰੇ ਜਿੰਨੀ ਵੀ ਸ੍ਰਿਸ਼ਟੀ ਹੈ ਨਾ ਉਹ ਇੱਕ ਚੀਜ਼ ਪਹਿਲਾਂ ਜਿਵੇਂ ਪਹਿਲਾਂ ਇੱਕ ਤਾਰਾ ਬਣਿਆ ਇੱਕ ਤਾਰੇ ਤੋਂ ਬਾਅਦ ਗਿਟਾਰ ਬਣੀ ਆ ਫਿਰ ਦੋ ਤਾਰਾ ਬਣਿਆ ਫਿਰ ਗਿਟਾਰਾਂ ਬਣੀਆਂ ਫਿਰ ਹਾਰਮੋਨੀਅਮ ਬਣੇ ਫਿਰ ਸਾਰੇ ਇੰਸਟਰੂਮੈਂਟ ਬਣਦੇ ਗਏ ਉੱਦਾਂ ਹੀ ਸਭ ਤੋਂ ਪਹਿਲਾਂ ਜਿਵੇਂ ਇੱਕ ਸਿੰਗਲ ਟੋਨ ਆਈ ਹੋਣੀ ਬੈਂਬੂ 'ਚ ਉਹ ਤੋਂ ਬਾਅਦ ਜਿਵੇਂ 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 ਟੈਕਨੋਲੋਜੀ ਵੱਧਦੀ ਗਈ ਉਵੇਂ ਉਵੇਂ ਚੀਜ਼ਾਂ ਐਡਵਾਂਸ ਜਿਵੇਂ ਮੈਂ ਤੁਹਾਨੂੰ ਅੱਗੇ ਦੱਸਿਆ ਜਿਹੜੀ ਮੈਨੂੰ ਫਲੂਟ ਗਿਫਟ ਕੀਤੀ ਹੋਈ ਆ ਉਹ ਇੱਕ ਦੋ ਫਲੂਟਸ ਦਾ ਮਿਕਸਚਰ ਹੈ ਉੱਦਾਂ ਹੀ ਜਿਹੜੀ ਇਹ ਸਾਜ਼ ਹੈ ਇਹ ਅਸਲ 'ਚ ਜੋ ਮੈਂ ਕਰਿਆ ਇਹ ਆਪਣੇ ਪੰਜਾਬੀ ਅਲਗੋਜ਼ੇ ਅਤੇ ਬੰਸਰੀ ਦਾ ਮਿਕਸਚਰ ਹੈ ਆਪਣੇ ਪੰਜਾਬੀ ਅਲਗੋਜ਼ੇ 'ਚ ਆਪਾਂ 400 ਵਜਾਉਂਦੇ ਹਾਂ ਟੋਟਲ ਬਟ ਇਹਦੇ 'ਚ ਤੁਸੀਂ ਪੂਰਾ ਓਕਟੇਵ ਪੂਰਾ ਸਪਤਕ ਵਜਾ ਸਕਦੇ ਹੋ ਸੋ ਇਹਦੀ ਇੱਕ ਮੈਂ ਰੰਗ ਤੁਹਾਨੂੰ ਮੈਂ ਦੱਸਾਂਗਾ ਬਿਲਕੁਲ Thank you.
ਸਾਰਾ ਇਹ ਰੰਗ ਹੈ ਜੀ। ਔਰ ਕਹਿੰਦੇ ਨੇ ਕਿ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਮਾਏ ਨੇ ਸਾਨੂੰ ਤੁਰਨਾ ਪਿਆ। ਤੇ ਇਹ ਗੀਤ ਗੁਰਪ੍ਰੀਤ ਮੇਰਾ ਬੜਾ ਫੇਵਰਿਟ ਆ ਜੀ, ਜ਼ਰੂਰ ਇਹ। ਤੇ ਜੇ ਇਹ ਬੰਸਰੀ ਦੇ ਵਿੱਚ ਤੁਸੀਂ ਸੁਣਾ ਦੋ ਨਾ ਤਾਂ ਮੈਨੂੰ ਹੋਰ ਵੀ ਵਧੀਆ ਲੱਗੇਗਾ। ਮੈਂ ਇਹ ਮੇਰਾ ਵੀ ਬਹੁਤ ਫੇਵਰਿਟ ਗੀਤ ਆ, ਸੋ ਮੈਂ ਇਹਦੀ ਵੀ ਬਿਲਕੁਲ। ਦੱਸੋ ਕਿ ਜਿਹੜੀਆਂ ਬੰਸਰੀਆਂ ਹੁੰਦੀਆਂ ਇਹਨਾਂ ਦੇ ਵਿੱਚ ਇਹ ਇੱਕ ਹੀ ਤਰ੍ਹਾਂ ਦੇ ਨਾਲ ਸਾਰਾ ਕੁਝ ਹੁੰਦਾ ਜਾਂ ਇਹਨਾਂ ਦੇ ਕੋਈ ਅਲੱਗ ਅਲੱਗ ਕਿਸਮਾਂ ਵੀ ਹੁੰਦੀਆਂ ਨੇ? ਜੀ ਜੀ ਬਿਲਕੁਲ, ਮੈਂ ਜਿਵੇਂ ਅੱਗੇ ਵੀ ਦੱਸਿਆ ਤੁਹਾਨੂੰ ਕਿ ਬੰਸਰੀ ਐਕਚੁਲੀ ਕਹਿ ਦਿੰਦੇ ਹਾਂ ਆਪਾਂ ਬੰਸਰੀ ਇਸ ਕਰਕੇ ਕਹਿੰਦੇ ਕਿ ਬਾਂਸ ਤੋਂ ਬਣਦੀ ਆ ਜੀ ਇਸ ਕਰਕੇ, ਪਰ ਅਸਲ 'ਚ ਜਿਵੇਂ ਜਿਵੇਂ ਹੁਣ ਯੁੱਗ ਚੇਂਜ ਹੋ ਰਿਹਾ ਨਾ ਜੀ, ਅਤੇ ਹੁਣ ਬੰਸਰੀ ਨੇ ਆਪਣੀ ਜਿਹੜੀ ਆ ਉਹਦਾ ਜਿਹੜਾ ਸਟਰਕਚਰ ਆ ਉਹ ਚੇਂਜ ਕਰ ਲਿਆ ਜੀ। ਜਿਵੇਂ ਉਹ ਸਿਰਫ ਹੁਣ ਬਾਂਸ ਦੀ ਨਹੀਂ ਬਣਦੀ, ਐਕ੍ਰੀਲਿਕ ਪਾਈਪਸ ਦੀ ਬਣਦੀ ਹੈ, ਪੀਵੀਸੀ ਪਾਈਪਸ ਦੀ ਬਣਦੀ ਹੈ, ਸਟੀਲ ਦੀ ਬਣਦੀ ਹੈ ਜੀ, ਦੈਨ ਫਾਈਬਰ ਦੀ ਬਣਦੀ ਹੈ, ਮਤਲਬ ਜਿਹੜਾ ਵੀ ਮਟੀਰੀਅਲ ਦੇ ਵਿੱਚ ਆਂਸ ਹੈ, ਜਿਹੜਾ ਵੀ ਮਤਲਬ ਇੱਕ ਰੈਜ਼ੋਨੇਟ ਕਰ ਸਕਦਾ, ਹਰੇਕ ਇੰਸਟਰੂਮੈਂਟ ਹਰੇਕ ਮਟੀਰੀਅਲ ਦੇ ਵਿੱਚ ਜਿਹੜੀ ਆ ਫਲੂਟ ਉਹ ਬਣਦੀ ਹੈ। ਜਿਵੇਂ ਇੱਕ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ, ਜਿਵੇਂ ਇੱਕ ਸਾਜ਼ ਹੈ ਜੀ, ਜੈਪਨੀਜ਼ ਇੰਸਟਰੂਮੈਂਟ ਹੈ, ਇਹਨੂੰ ਰਿਕਾਰਡਰ ਕਹਿੰਦੇ ਆ। ਇਹਦਾ ਵੀ ਛੋਟਾ ਤੇ ਵੱਡਾ ਸਾਈਜ਼ ਹੈ? ਹਾਂਜੀ ਹਾਂਜੀ, ਇਹ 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 ਵੀ ਭੈਣ ਭਾਈ ਨੇ ਦੋਨੋਂ। ਅੱਛਾ ਜੀ, ਹਾਂਜੀ, ਅਲਗੋਜ਼ੇ ਤੇ ਬੰਸਰੀ ਦੀ ਤਰ੍ਹਾਂ। ਹਾਂਜੀ ਹਾਂਜੀ, ਇਹ ਵੀ ਭੈਣ ਭਾਈ ਨੇ, ਜਿਵੇਂ ਉਹੀ ਮੈਂ ਤੁਹਾਨੂੰ ਕਿਹਾ, ਜਿਵੇਂ ਬੀਇੰਗ ਫਲੂਟ ਵਿੰਡ ਇੰਸਟਰੂਮੈਂਟ ਪਲੇਅਰ ਸਾਡੇ ਕੋਲ, ਇਹ ਕ੍ਰਿਸ਼ਨ ਭਗਵਾਨ ਦੀ ਸਾਡੇ ਤੇ ਕਿਰਪਾ ਹੈ ਕਿ ਸਾਡੇ ਕੋਲ ਸਾਰੇ ਸਕੇਲ ਅਵੇਲੇਬਲ ਨੇ, ਉਦਾਂ ਹੀ ਇਹ ਇੰਸਟਰੂਮੈਂਟ ਦਾ ਵੀ ਇਹ ਇੱਕ ਸਕੇਲ ਹੈ, ਉਹ ਦੂਜਾ ਸਕੇਲ। ਤੇ ਇਹ ਭਾਰਤੀ ਹੈ ਜਾਂ ਵਿਦੇਸ਼ੀ? ਨਹੀਂ, ਇਹ ਜਾਪਨੀਜ਼ ਹੈ। ਜਾਪਨੀਜ਼ ਹੈ, ਠੀਕ, ਇਹ ਜਾਪਨੀਜ਼ ਹੈ ਜੀ। ਹਾਂਜੀ, ਜਿਹੜੀ ਮੋਰਲ ਵੈਲਿਊ ਨੇ ਉਹ ਸਾਰੀਆਂ ਕੰਟਰੀ ਚ ਸਾਰੀਆਂ ਸੇਮ ਰਹਿੰਦੀਆਂ ਨੇ। ਜਿਹੜੀ ਇਹ ਬੜੀ ਦੀ ਸਾਊਂਡ ਤੁਸੀਂ ਸੁਣੀ ਹੈ, ਬੜੀ ਸੂਝਵਾਨ ਦੀ ਸਾਊਂਡ ਹੈ, ਤੇ ਜਿਹੜੀ ਛੋਟੀ ਹੈ ਉਹਦੀ ਥੋੜੀ ਨਟਖਟ ਸਾਊਂਡ ਹੈ ਜੀ।
ਅਸੀਂ ਇਹ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਆਲੇ ਦੁਆਲੇ ਸਾਡੇ ਜਿਹੜੇ ਬੱਚੇ ਨੇ ਨੌਜਵਾਨ ਪੀੜ੍ਹੀ ਹੈ ਜਾਂ ਸਾਡੇ ਛੋਟੇ ਬੱਚੇ ਨੇ ਜਦੋਂ ਅਸੀਂ ਸੰਗੀਤ ਦੇ ਵਿੱਚ ਗੱਲ ਕਰਦੇ ਹਾਂ ਨਾ ਗੁਰਪ੍ਰੀਤ ਗਾਉਣਾ ਸਿੱਖਣ ਦੀ ਜਾਂ ਕੁਝ ਵਜਾਉਣਾ ਸਿੱਖਣ ਦੀ ਤੇ ਬੱਚੇ ਨਾ ਪਹਿਲ ਦਿੰਦੇ ਨੇ ਹਾਰਮੋਨੀਅਮ ਨੂੰ ਜਾਂ ਤਬਲੇ ਨੂੰ ਪਹਿਲ ਦਿੰਦੇ ਨੇ ਹਨਾ ਕੈਸੀਓ ਨੂੰ ਪਹਿਲ ਦਿੰਦੇ ਨੇ ਪਰ ਬੰਸਰੀ ਵਾਲੇ ਪਾਸੇ ਬਹੁਤ ਘੱਟ ਬੱਚੇ ਜਾ ਰਹੇ ਨੇ ਤੁਹਾਨੂੰ ਕੀ ਲੱਗਦਾ ਕਿ ਸਿਖਾਉਣ ਵਾਲੇ ਘੱਟ ਨੇ ਜਾਂ ਸਿੱਖਣ ਵਾਲੇ ਹੀ ਘੱਟ ਨੇ ਐਕਚੁਅਲੀ ਐਦਾਂ ਹੈ ਜੀ ਅਸਲ 'ਚ ਤਾਂ ਸਾਰੇ ਸਾਜ਼ ਹੀ ਰਿਆਜ਼ ਮੰਗਦੇ ਨੇ ਸਾਰੇ ਸਾਜ਼ ਹੀ ਇੱਕ ਜਿਹੜਾ ਤੁਹਾਡਾ ਕਮਿਟਮੈਂਟ ਮੰਗਦੇ ਨੇ ਚਾਹੇ ਤੁਸੀਂ ਬੱਚੇ ਹੋ ਚਾਹੇ ਬੜੇ ਹੋ ਜੀ ਬਟ ਜਿਹੜਾ ਫਲੂਟ ਦੇ ਵਿੱਚ ਕਿਉਂਕਿ ਮੈਂ ਆਪਣੇ ਸਾਜ਼ ਦੇ ਬਾਰੇ ਹੀ ਬੋਲ ਸਕਦਾ ਕਿਉਂਕਿ ਮੈਂ ਹੋਰ ਕਿਸੇ ਸਾਜ਼ ਦੇ ਬਾਰੇ ਨਹੀਂ ਬੋਲ ਸਕਦਾ ਮੈਂ ਇਸ ਸਾਜ਼ ਬਾਰੇ ਜੋ ਮੈਂ ਹੁਣ ਤੱਕ ਜਾਣਿਆ ਕਿ ਤੁਸੀਂ ਕੋਈ ਵੀ ਸਾਜ਼ ਸਿੱਖਣ ਬੈਠੋ ਨਾ ਵਾਜਾ ਸਿੱਖਣ ਬੈਠੋ ਤੁਸੀਂ ਕੁਛ ਨਾ ਕੁਛ ਕਰੀ ਜਾਓ ਸਾਊਂਡ ਆਏਗੀ ਤਬਲਾ ਤੁਸੀਂ ਹੱਥ ਮਾਰ ਦਿਓ ਟੋਨ ਤੁਹਾਨੂੰ ਦੇਏਗਾ ਕੋਈ ਵੀ ਤੁਸੀਂ ਇੰਸਟਰੂਮੈਂਟ ਆ ਗਿਟਾਰ ਕੋਈ ਵੀ ਮਤਲਬ ਚਾਹੇ ਬੇਸੁਰਾ ਵਜਾਓ ਤੁਸੀਂ ਪਰ ਤੁਹਾਨੂੰ ਸਾਊਂਡ ਮਿਲੇਗੀ ਜੀ ਬਿਲਕੁਲ ਪਰ ਫਲੂਟ ਦੇ ਵਿੱਚ ਜਦੋਂ ਤੁਸੀਂ ਫਸਟ ਟਾਈਮ ਫਲੂਟ ਨੂੰ ਹੱਥ ਪਾੜਦੇ ਹੋ ਨਾ ਬਿਲਕੁਲ ਜੋ ਕਿਉਂ ਦੂਜੀ ਚੀਜ਼ ਤੁਸੀਂ ਹੱਥ ਮਾਰਦੇ ਹੋ ਤੁਸੀਂ ਨਹੀਂ ਥੱਕਦੇ ਹੋ ਪਰ ਜਦੋਂ ਤੁਸੀਂ ਫਲੂਟ ਦੇ ਵਿੱਚ ਇੱਕਦਮ ਪ੍ਰੈਸ਼ਰ ਮਾਰਦੇ ਹੋ ਨਾ ਤਾਂ ਜਿਹੜੀ ਤੁਹਾਡੀ ਸਿਰ ਹੈ ਹਨਾ ਇਹ ਦੁਖਣ ਲੱਗ ਜਾਂਦਾ ਤੁਸੀਂ ਥੱਕ ਜਾਂਦੇ ਹੋ ਸੋ ਤੁਹਾਨੂੰ ਇਹ ਹੁੰਦਾ ਛੱਡ ਯਾਰ ਮੈਂ ਨਹੀਂ ਹੈ ਨਾ ਸੋ ਮੈਂ ਜਿਹਨੇ ਜਿੰਨਾ ਕੁ ਆਪਣੇ ਉਹਦੇ 'ਚ ਦੇਖਿਆ ਹੁਣ ਤੱਕ ਮੈਂ ਕਿਉਂਕਿ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ ਥੋੜ੍ਹਾ ਬਹੁਤ ਮੈਂ ਸਿਖਾ ਵੀ ਰਿਹਾ ਜਿੰਨਾ ਕੁ ਮੇਰੇ ਜੋਗਾ ਹੈਗਾ ਸੋ ਮੈਂ ਦੇਖਿਆ ਕਿ ਇੰਨੇ ਸਿੱਖ ਨਹੀਂ ਰਹੇ ਜਿੰਨੇ ਛੱਡ ਕੇ ਜਾ ਚੁੱਕੇ ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਥੋੜ੍ਹਾ ਜਿਹਾ ਪੇਸ਼ੈਂਸ ਮੰਗਦਾ ਥੋੜ੍ਹਾ ਲੱਗੇ ਡਟੇ ਰਹਿਣਾ ਪੈਂਦਾ ਸਾਜ਼ 'ਤੇ ਆਪਣੇ ਆਪ ਮਤਲਬ ਤੁਹਾਨੂੰ ਉਹੀ ਆ ਕਿ ਡੇ ਬਾਏ ਡੇ ਤੁਸੀਂ ਆਪਣੇ ਆਪ ਇਹਦੇ 'ਚ ਗਰੋ ਕਰਦੇ ਹੋ ਬਾਕੀ ਇਹੀ ਇਹਨੂੰ ਨਾ ਵਜਾਉਣ ਦਾ ਰੀਜ਼ਨ ਇਹੀ ਹੈ ਕਿ ਆਪਣੇ ਇਸ ਜਿਵੇਂ ਰੀਜਨ ਦੇ ਵਿੱਚ ਵਜਾਉਣ ਵਾਲੀ ਵੀ ਘੱਟ ਨੇ ਆਟੋਮੈਟਿਕਲੀ ਸਿਖਾਉਣ ਵਾਲੀ ਵੀ ਘੱਟ ਜਿਵੇਂ ਤੁਸੀਂ ਗਿਟਾਰ ਸਿੱਖਣੀ ਆ ਕੀਬੋਰਡ ਸਿੱਖਣਾ ਹਾਰਮੋਨੀਅਮ ਤੁਹਾਨੂੰ ਹਰ ਇੱਕ ਜਗ੍ਹਾ ਮਤਲਬ ਐਨ ਨੰਬਰ ਆਫ ਬੰਦੇ ਮਿਲ ਜਾਣਗੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਕਰ ਸਕਦੇ ਹੋ ਬਟ ਇਹਦੀ ਅਵੇਲੇਬਿਲਿਟੀ ਘੱਟ ਆ ਅਤੇ ਉਹ ਇਸ ਕਰਕੇ ਥੋੜ੍ਹੀ ਜਿਹੀ ਹਾਰਮੋਨੀਅਮ ਕਹਿ ਲਓ ਜਾਂ ਤਬਲਾ ਕਹਿ ਲਓ ਤੁਹਾਡੇ ਗਲੇ ਦਾ ਸਾਫ਼ ਹੋਣਾ ਇੰਨਾ ਜ਼ਿਆਦਾ ਜ਼ਰੂਰੀ ਨਹੀਂ ਹੈ ਜਿੰਨਾ ਬੰਸਰੀ ਵਜਾਉਣ ਵੇਲੇ ਤੁਹਾਡੇ ਗਲੇ ਦਾ ਸਾਫ਼ ਹੋਣਾ ਜ਼ਰੂਰੀ ਹੈ ਕਿੱਥੋਂ ਤੱਕ ਸਹੀ ਹੈ ਗੱਲ ਮੈਂ ਫਿਰ ਉਹੀ ਗੱਲ ਆ ਗਈ ਕਿ ਮੈਂ ਆਪਣੇ ਐਕਸਪੀਰੀਅੰਸ ਹੀ ਸ਼ੇਅਰ ਕਰੂੰਗਾ ਤੁਹਾਡੇ ਨਾਲ ਮੈਂ ਅਗਰ ਮੈਂ ਕਹੂੰਗਾ ਕਿ ਅਗਰ ਮੇਰੀ ਪਹਿਲਾਂ ਸਿੰਗਿੰਗ ਸੀਗੀ ਜਿਹੜੀ ਉਹ ਅਗਰ 1% ਸੀ ਤੇ ਉਹ ਬੰਸਰੀ ਤੋਂ ਬਾਅਦ 2% ਹੋ ਗਈ ਹੈ ਰੀਜ਼ਨ ਕੀ ਹੈ ਕਿ ਸਾਰਾ ਅਸਲ 'ਚ ਫਲੂਟ ਹੈ ਜਿਹੜੀ ਉਹ ਵੋਕਲ ਨੂੰ ਮਿਮਿਕ ਕਰਦੀ ਹੈ ਮਤਲਬ ਜੋ ਤੁਸੀਂ ਗਾਉਣਾ ਚਾਹੁੰਦੇ ਹੋ ਉਹ ਤੁਸੀਂ ਸੁਰਾਂ 'ਚ ਉਤਾਰ ਦਿੰਦੇ ਹੋ ਹਵਾ ਦੇ ਜ਼ਰੀਏ ਅਸਲ 'ਚ ਗੱਲ ਤਾਂ ਇੱਥੋਂ ਹੀ ਆ ਰਹੀ ਹੈ ਨਾ ਜੋ ਵੀ ਤੁਸੀਂ ਗਾ ਰਹੇ ਹੋ ਜਾਂ ਵਜਾ ਰਹੇ ਹੋ ਉਹ ਗਲੇ ਤੋਂ ਹੀ ਤੁਹਾਡੇ ਟੋਨ ਆ ਰਹੀ ਹੈ ਉਹ ਜਸਟ ਹੈ ਕਿ ਵੋਕਲ ਦੇ ਟਾਈਮ ਤੁਸੀਂ ਆਪਣੇ ਗਲੈਂਡਸ ਨੂੰ ਯੂਜ਼ ਕਰਕੇ ਉਹ ਆਵਾਜ਼ ਕੱਢ ਲੈਂਦੇ ਹਾਂ ਆਪਾਂ ਇਸ ਟਾਈਮ 'ਤੇ ਤੁਸੀਂ ਕਿਉਂਕਿ ਮੈਂ ਮੇਰੀ ਆਪਣੀ ਉਹ ਹੈ ਕਿ ਜਦੋਂ ਮੈਂ ਕੁਛ ਵਜਾ ਰਿਹਾ ਹੁੰਦਾ ਜਾਂ ਮੈਂ ਕਿਤੇ ਕੋਈ ਸੈਸ਼ਨ ਕਰ ਰਿਹਾ ਕੁਛ ਕਰ ਰਿਹਾ ਤਾਂ ਮੈਂ ਉਹ ਚੀਜ਼ ਨੂੰ ਗਾਉਂਦਾ ਹਾਂ ਅੰਦਰ ਉਹ ਆਟੋਮੈਟਿਕਲੀ ਫਿਰ ਇਹਦੇ ਤੇ ਸੇਮ ਉਦਾਂ ਹੀ ਵੱਜਦੀ ਅੱਛਾ ਗੁਰਪ੍ਰੀਤ ਇੱਕ ਚੀਜ਼ ਹੋਰ ਕਿ ਸਾਰਾ ਕੁਝ ਤੇ ਆਪਾਂ ਵਜਾ ਲਿਆ ਆਪਾਂ ਗਾ ਲਿਆ ਪਰ ਜਿਹੜੀ ਇੱਕ ਪਹਾੜੀ ਤੇ ਹੁੰਦੇ ਆ ਨਾ ਬੰਸਰੀ ਦੇ ਉੱਤੇ ਵਜਾਈ ਜਾਂਦੀ ਉਹ ਰਹਿ ਗਈ ਹੈ ਤਾਂ ਜਾਣੇ ਜਾਣੇ ਤੁਸੀਂ ਉਹ ਵੀ ਸਾਨੂੰ ਜ਼ਰੂਰ ਸੁਣਾ ਕੇ ਜਾਓ ਜ਼ਰੂਰ ਜ਼ਰੂਰ ਜੀ ਜ਼ਰੂਰ ਗੁਰਪ੍ਰੀਤ ਬਹੁਤ ਹੀ ਵਧੀਆ ਲੱਗਾ ਅੱਜ ਤੁਸੀਂ ਸਾਡੇ ਸਟੂਡੀਓ ਨੂੰ ਪੂਰਾ ਨਾ ਉਹ ਕਹਿ ਲਓ ਕਿ ਸੰਗੀਤਕ ਕਰ ਦਿੱਤਾ ਔਰ
कई दिनों तक जरा मैं कहाँ कई महीनों तक ना असर साढ़े स्टूडियो के रहना। सो तुसी साढ़े स्टूडियो के आए और ये जरा सारा कुछ साढ़े नाल सांझा किया और उम्मीद करांगे आस करांगे अपने दर्शकों के उत्ते भी वह भी अपने बच्चों इस वल जरूर जोड़नगे क्योंकि एक साडा ये साज जिहड़ा साडे विरसे नूं दर्शाउंदा है और साडे देश दे जिहड़ा विरसा है उसनों सारियां तक पहुँचाउंदा है। सो फिलहाल गुरप्रीत इत्थे मैं ही कहांगे कि साडे स्टूडियो विच आउण लई बहुत बहुत धन्नवाद। बहुत बहुत शुक्रिया जी, तुहाडा भी शुक्रिया।